ਉਹ ਗੱਲ ਸੁਣ ਹੁਣ ਤੈਨੂੰ ਹੋਇਆ ਕੀ ਐ ਤੂੰ ਆਪਦੇ ਪੇਕੇ ਜਾਣ ਦਾ ਨਾਮ ਹੀ ਨਹੀਂ ਲੈਂਦੀ ਇਹੋ ਜੀ ਤਾਂ ਕੋਈ ਗੱਲ ਨਹੀਂ ਜੀ ਜਦੋਂ ਮੈਨੂੰ ਇੱਥੇ ਹੀ ਤੁਹਾਡਾ ਇੰਨਾ ਪਿਆਰ ਮਿਲੀ ਜਾਂਦਾ ਫਿਰ ਮੈਂ ਪਿੰਡ ਜਾ ਕੇ ਕੀ ਲੈਣਾ ਨਾਲੇ ਜਨਾਨੀ ਦਾ ਤਾਂ ਅਸਲੀ ਘਰ ਹੀ ਸਹੁਰਿਆਂ ਦੇ ਪਿੰਡ ਹੁੰਦਾ ਨਾਲੇ ਮੈਨੂੰ ਤਾਂ ਐ ਲੱਗਦਾ ਜੀ ਜੇ ਮੈਂ ਆਪਦੇ ਪੇਕੇ ਪਿੰਡ ਤੁਰ ਗਈ ਤੇ ਮੇਰੀ ਸੱਸ ਦਾ ਮੇਰੇ ਬਿਨਾਂ ਜੀ ਨਹੀਂ ਲੱਗਣਾ ਨਾਲੇ ਮੇਰੇ ਤਾਂ ਮੱਝ ਹੱਥ ਪਈ ਹੋਈ ਆ ਮੇਰੇ ਮਗਰੋਂ ਉਹਨੂੰ ਕੌਣ ਝੋਊਗਾ ਉਹ ਬੱਸ ਕਰ ਇੰਨੀ ਚਲਾਕ ਨਾ ਬਣ ਮੈਨੂੰ ਪਤਾ ਹੁਣ ਆ ਗਈ ਗਰਮੀ ਉਹ ਮੇਰੇ ਸਾਲੇ ਨੰਗਾ ਦੇ ਏਸੀ ਨਹੀਂ ਹੈਗਾ ਤਾਂ ਨਹੀਂ ਤੂੰ ਜਾਂਦੀ ਨਾਲੇ ਹੁਣ ਜੇ ਉੱਥੇ ਜਾਏਗੀ ਕੂਲਰ 'ਚ ਪਾਣੀ ਪਵਾ